द हरप्रीत सिंह शो दे अज दे इस धार्मिक सैगमेंट विच आप सब दा हार्दिक स्वागत है। सानू बड़ा माण है कि अज साडे कोल स्टूडियो दे विच पहुंचे होए ने एक बहुत ही अहम शख्सियत। भौतिक विज्ञानी वजों तां इह बहुत मशहूर रहे, लेकिन इन्हां दा परसनल इंटरस्ट सिखिज़म अते गुरबाणी विच बहुत है। इन्हां नूं गुरबाणी दे विज्ञानक व्याख्या दे मोहरी भी कहा जांदा है। अज असीं गल्लबात करांगे डॉक्टर हरदेव सिंह विरक नाल, अते गल्लबात रहेगी सीमित जो इन्हां दी एक नवीं किताब आई है गुरबाणी दी सरल व्याख्या, जिस विच कि इन्हां ने कई अहम मुद्दियां नूं छोहिया है। आओ उस संबंध अच्छ गलबात करते हैं डॉक्टर हरदेव सिंह विरक नाल। जी हाँ जी, वैलकम टू द प्रोग्राम। हाँ जी, सत्या जी। सो डॉक्टर साहब, सब तो पहला तो एज अ साइंटिस्ट तो एज अ विज्ञानिक गुरबाणी के जो इंटरस्ट इस पास में बनया, ये पहला तो सी या रिटायरमेंट तो बाद इस पास थोड़ा ध्यान आया? हरप्रीत सिंह अपनी इंटरव्यू 7 साल पहला हुई सी जी, वो किताब सिख धर्म ते विज्ञान जी। उस तो पहला 1975 च जदों मैं पंजाबी यूनिवर्सिटी पटियाले सीगा ब्रह्मांड दी रचना जी, वो कुदरती शौक अज तो 50 साल पहला 1969 च जदों गुरु नानक साहब दा 500 साल मनाया जा रहा सी जी, तां मैं कुदरती देखिया कि मारूसोले विच इक शब्द आउंदा हैगा अरबद नरबद धुंदू कारा, धरना गगना हुक्म अपारा, ना दिन रैन ना चंद ना सूरज, सुन समाध लगाएंदा। तो मैं अपना मोहन सिंह बराड़े वाले माल रोड, ये 1968 की गल है जी, तो मैं पूछया, कहिंदे मारूसोले बाणी च है, मैं उसका ट्रांसलेशन किया, कैलकुलेशन कीतियां, मैं हैरान हो गया कि गुरु नानक साहब ने बिग बैंग थ्यूरी का जिहड़ा कंसैप्ट है वो गुरु ग्रंथ साहब दे विच 500 साल पहला ही पेश कीता हैगा, क्योंकि अरबन अरबन जिहड़ा सीगा वो बिलियन ईयर बनता हैगा, राइट। और जिहड़ी थ्यूरी 1927 तो बाद आई हैगी बिग बैंग दी, हुण तां बहुत ज़्यादा उहदे ते काम होया जी, वो 13.7 बिलियन ईयर। ओके, तो इन्ना मैचिंग सीगा। बाकी जपजी साहब च वी आउंदा हैगा पतालां पतालां खगासां जी। तो मैं फिर समझ लो 69 तों वो जिहड़ा सीगा उस पासे पिया साइड बाई साइड काम, right। मेरा तां खोजदा सी, मैं पैरिस यूनिवर्सिटी PhD करन चला गया जी, पर ये एक जिहड़ा सीगा मेरा शौक जिहड़ा सी वो मैं नाल रख्या। हुण मेरा हैगा कि 50 साल 500 तो बाद हुण 550 साल आ रहा है जी, तो मैं ये किताब फिर 3-4 किताबां मेरियां आ गईयां जी, सिख रिलीजन एंड साइंस हैगा, एक हैगा जिहड़ा सीगा ब्रह्मांड दी रचना, राइट। तो वह टाइटल बदल के ये किताब जिहड़ी हैगी ये मैं पिछले साल तैयार कीती है गुरबाणी दी सरल व्याख्या, राइट। सो डॉक्टर साहब, गुरबाणी दी सरल व्याख्या जदों असीं साइंस ते धर्म दी गल करदे आ, ਇਹ ਇੱਕ ਤਰ੍ਹਾਂ ਦੇ ਕਿਹਾ ਜਾਂਦਾ ਜੀ ਪੈਰਲਲ ਸਾਈਡਸ ਹੈਗੀਆਂ ਨੇ, ਇਹਨਾਂ ਦਾ ਕੋਈ ਸੁਮੇਲ ਨਹੀਂ ਹੈਗਾ, ਪਰ ਕਿਉਂਕਿ ਤੁਸੀਂ ਐਕਸਪਰਟੀਜ਼ ਸਾਇੰਸ ਵਿੱਚ ਵੀ ਤੁਹਾਡੀ ਬਹੁਤ ਹੋਈ, ਪਰ ਹੁਣ ਧਰਮ ਦੇ ਖੇਤਰ ਵਿੱਚ ਵੀ ਤੁਸੀਂ ਜੋ ਇਹ ਸਭ ਕੁਝ ਨੂੰ ਨਾਲ ਬੜੇ ਕਲੋਜ਼ਲੀ ਵਾਚ ਕਰਕੇ ਇਸ ਨੂੰ ਅੱਗੇ ਪੇਸ਼ ਕਰ ਰਹੇ ਹੋ, ਕਿੰਨਾ ਕੁ ਤੁਸੀਂ ਸਮਝਦੇ ਹੈਗੇ ਹੋ ਕਿ ਸਿੱਖ ਧਰਮ ਦਾ ਅਤੇ ਸਾਇੰਸ ਦਾ ਸੁਮੇਲ ਹੈਗਾ ਜੀ? ਤੁਹਾਡਾ ਇਹ ਸਵਾਲ ਬਹੁਤ ਅੱਛਾ। ਇਸ ਕਿਤਾਬ ਦੀ ਬੈਕਗਰਾਊਂਡ ਮੈਂ ਦੱਸਦਾ ਜੀ, 2017 'ਚ 22 ਜੂਨ ਰਕਾਬਗੰਜ ਗੁਰਦੁਆਰੇ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਤਰਲੋਚਨ ਸਿੰਘ MP ਸੁਣੇ ਹੋਣਗੇ ਮਨੋਰਟੀ ਕਮਿਸ਼ਨ ਦੇ ਜੀ, ਉਹਨਾਂ ਨੇ ਪ੍ਰਪੋਜ਼ਲ ਰੱਖੀ ਕਿ ਜਿਹੜਾ ਹੁਣ ਕਥਾ ਹੋਣੀ ਹੈਗੀ ਜਾਂ ਧਰਮ ਦੀ ਵਿਆਖਿਆ, ਇਹਦਾ ਜਿਹੜਾ ਬੇਸ ਹੈਗਾ ਆਧਾਰ ਵਿਗਿਆਨਕ ਹੋਣਾ ਚਾਹੀਦਾ, ਰਾਈਟ। ਉਹਨਾਂ ਨੇ ਮੈਨੂੰ ਕੰਟੈਕਟ ਕੀਤਾ, ਇੱਕ ਪਟਿਆਲੇ ਧੀਰ ਹੈਗੇ ਸੀਗੇ ਪ੍ਰੋਫੈਸਰ, ਇੱਕ ਮਹਾਜਨ ਤਰਲੋਚਨ ਸਿੰਘ ਜਿਹੜੇ ਫਿਜਿਕਸ ਦੇ ਸੀ ਜੀ, ਉਹਨਾਂ ਕਿਹਾ ਵੀ ਮੈਂ ਕਥਾਕਾਰਾਂ ਦੀ ਇੱਕ ਮੀਟਿੰਗ ਰੱਖਣੀ ਹੈ ਦਿੱਲੀ ਦੇ ਗੁਰਦੁਆਰਿਆਂ ਦੇ ਜਿਹੜੇ ਹੈੱਡ ਗ੍ਰੰਥੀ ਔਰ ਕਥਾਕਾਰ 40 ਸੀਗੇ ਜੀ, ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਰਹੇ ਨੇ ਪਹਿਲਾਂ ਜਥੇਦਾਰ ਵੀ, ਹਾਂ। ਤੋ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਉਹਨਾਂ ਨੂੰ ਐਕਸਪਲੇਨ ਕਰਨਾ, ਜਿਹੜੀ ਕਿਤਾਬ ਮੇਰੀ ਸਿੱਖ ਧਰਮ ਵਿਗਿਆਨ ਸੀਗੀ ਉਹਦੇ 'ਚ ਕੁਆਂਟਮ ਮਕੈਨਿਕਸ, ਥਿਊਰੀ ਆਫ ਰੈਲੇਟਿਵਿਟੀ ਅਤੇ ਨਾਲ ਗੁਰਬਾਣੀ ਦੇ ਵਿਚਾਰ ਸੀਗੇ ਜੀ, ਉਹ ਸਾਰੇ ਕਹਿੰਦੇ ਜੀ ਇਹ ਤਾਂ ਬੜੀ ਔਖੀ ਗੱਲ ਹੈ, ਤਾਂ ਉਹਦੀ ਮੈਨੂੰ ਲੱਗਿਆ ਵੀ ਉਹਨਾਂ ਦੀ ਸਮਝ ਤੋਂ ਬਾਹਰ ਹੈ ਜਿਵੇਂ, ਰਾਈਟ। ਪਰ ਉਹਨਾਂ ਨੂੰ ਕਿਉਂਕਿ ਉਸ ਪੱਧਰ 'ਤੇ ਲਿਆਉਣ ਲਈ ਮੈਂ ਆਪ ਗੁਰਬਾਣੀ ਨੂੰ ਦੁਬਾਰਾ ਪੜ੍ਹਨਾ, ਜਿਹੜੀ ਟਰਮੀਨੋਲੋਜੀ ਹੈ ਗੁਰਬਾਣੀ ਦੀ ਉਹ ਮੈਂ ਕਿਹਾ ਸਮਝਣੀ ਚਾਹੀਦੀ, ਠੀਕ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ
ਹਰਿਮੰਦਰ ਆਉਂਦਾ ਹੈਗਾ, ਅੰਮ੍ਰਿਤਸਰ ਆਉਂਦਾ, ਉਹ ਲੋਕੀ ਸਮਝਦੇ ਨੇ ਵੀ ਜਿਹੜਾ ਗੋਲਡਨ ਟੈਂਪਲ ਹੈ ਉਹ ਉਸਦੀ ਗੱਲ ਹੋ ਰਹੀ ਹੈ, ਪਰ ਇਹ ਤੋ ਮੈਂ ਆਪ ਸਮਝਣਾ ਸ਼ੁਰੂ ਕੀਤਾ ਰਾਈਟ ਕਿ ਗੁਰਬਾਣੀ ਦੀ ਜਿਹੜੀ ਵਿਆਖਿਆ ਸਰਲ ਵਿਆਖਿਆ ਤਾਂ ਹੋਏਗੀ ਜੇ ਮੈਨੂੰ ਸਮਝ ਆਏਗੀ, ਬਿਲਕੁਲ। ਤੋ ਮੈਂ ਵਿਗਿਆਨਿਕ ਪੱਖ ਵੀ ਰੱਖਿਆ ਅਤੇ ਜਿਹੜਾ ਇਹ ਹੈਗਾ ਇਹ ਆਮ ਸਿੱਖ ਦੇ ਸਮਝਣ ਦੇ ਲਈ ਇਹ ਕਿਤਾਬ ਤਿਆਰ ਕੀਤੀ ਰਾਈਟ ਪਿਛਲੇ ਸਾਲ ਹੀ ਮੈਂ ਛਾਪਿਆ। ਡਾਕਟਰ ਸਾਹਿਬ ਬਿਲਕੁਲ ਤੁਸੀਂ ਸਹੀ ਕਿਹਾ ਕਿ ਅੱਜ ਦਾ ਜਿਹੜਾ ਜ਼ਮਾਨਾ ਜੇਕਰ ਅਸੀਂ ਵਾਕਿਆ 'ਚ ਚਾਹੁੰਦੇ ਕਿ ਸਾਡੀ ਨੌਜਵਾਨ ਪੀੜ੍ਹੀ ਨਾਲ ਜੁੜੇ ਤਾਂ ਉਹ ਲੋਜੀਕਲ ਐਕਸਪਲੇਨੇਸ਼ਨ ਮੰਗਦੇ ਹਾਂ ਕਿਸੇ ਚੀਜ਼ ਦਾ। ਉਹ ਗਏ ਜ਼ਮਾਨੇ 'ਚ ਜਦੋਂ ਸਿਰਫ ਕਹਿ ਦਿੱਤਾ ਜਾਂਦਾ ਸੀ ਤਾਂ ਬੱਚੇ ਮੰਨ ਲੈਂਦੇ ਸੀ, ਪਰ ਹੁਣ ਜਦ ਤੱਕ ਉਹ ਸਾਇੰਟੀਫਿਕਲੀ ਲੋਜੀਕਲੀ ਉਹਨਾਂ ਨੂੰ ਐਕਸਪਲੇਨ ਨਹੀਂ ਕੀਤਾ ਜਾਏਗਾ ਤਾਂ ਅਸੀਂ ਸ਼ਾਇਦ ਆਪਣੇ ਇਹਨਾਂ ਯਤਨਾਂ 'ਚ ਕਾਮਯਾਬ ਨਹੀਂ ਹੋਵਾਂਗੇ। ਸੋ ਵੰਡਰਫੁਲ ਜੀ, ਸੋ ਬਹੁਤ ਸਾਰੇ ਇਸ਼ੂਜ਼ ਨੂੰ ਤੁਸੀਂ ਇਹਦੇ 'ਚ ਟੱਚ ਕੀਤਾ, ਪਰ ਮੈਂ ਕੁਝ ਟੋਪਿਕਸ ਨੂੰ ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਾਂਗਾ। ਅਤੇ ਸਭ ਤੋਂ ਪਹਿਲਾਂ ਤਾਂ ਜਿਹੜਾ ਸਵਾਲ ਆਉਂਦਾ ਹੈਗਾ ਆਮ ਤੌਰ 'ਤੇ ਕਿ ਅਸੀਂ ਕਹਿੰਦੇ ਜੀ ਸਿੱਖਾਂ ਦਾ ਗੁਰੂ ਜੋ ਹੈ ਉਹ ਸ਼ਬਦ ਗੁਰੂ ਹੈਗਾ, ਪਰ ਇਹ ਅੱਗੋਂ ਸਵਾਲ ਆਉਂਦਾ ਕਿ ਜੀ ਸ਼ਬਦ ਕਿਵੇਂ ਗੁਰੂ ਹੋ ਸਕਦਾ ਹੈ? ਤਾਂ ਕਿਸੇ ਵਿਅਕਤੀ ਦੀ ਲੋੜ, ਜਾਂ ਅੱਜ ਅਸੀਂ ਦੇਖ ਰਹੇ ਜਿਸ ਤਰ੍ਹਾਂ ਬਾਬਾ ਡੰਮ ਵੱਧ ਰਿਹਾ ਹੈਗਾ ਸਿੱਖਇਜ਼ਮ ਵਿੱਚ ਵੀ, ਅਤੇ ਲੋਕਾਂ ਦਾ ਵਿਚਾਰ ਇਹ ਹੈਗਾ ਕਿ ਕੋਈ ਨਾ ਕੋਈ ਜ਼ਰੂਰ ਕੋਈ ਬੰਦਾ ਹੋਣਾ ਚਾਹੀਦਾ ਜਿਹੜਾ ਗੁਰੂ ਅਡੋਪਟ ਕਰਕੇ ਹੀ ਅਸੀਂ ਰੱਬ ਦੀ ਪ੍ਰਾਪਤੀ ਕਰ ਸਕਦੇ ਹਾਂ। ਸੋ ਸਿੱਖਾਂ ਵਾਸਤੇ ਸ਼ਬਦ ਗੁਰੂ ਕੀ ਹੈਗਾ ਅਤੇ ਇਸਦੀ ਕੀ ਮਹੱਤਤਾ ਹੈ ਜੀ? ਇਹ ਮੈਂ ਤੁਹਾਨੂੰ ਕੋਈ 10 ਸਾਲ ਹੋਏ ਪਹਿਲਾਂ ਜਦੋਂ ਮੈਂ ਆਪਣਾ ਕੈਨੇਡਾ ਆਉਣਾ ਸ਼ੁਰੂ ਹੋਇਆ ਜੀ, ਤਾਂ ਮੇਰਾ ਲੜਕਾ ਇੱਥੇ ਆਇਆ ਹੋਇਆ, ਮੈਨੂੰ ਮੈਂ ਪੁੱਛਿਆ ਫਲਾਣੀ ਜਗ੍ਹਾ ਗੁਰਦੁਆਰੇ ਜਾਣਾ, ਇਹ ਕਹਿੰਦਾ ਪਾਪਾ ਗੂਗਲ ਨੂੰ ਪੁੱਛੋ। ਰਾਈਟ। ਅਤੇ ਮੈਂ ਕਾਰ ਵੀ ਚਲਾਉਂਦਾ ਸੀਗਾ ਜੀ, ਅਤੇ ਵਾਕਈ ਜਦੋਂ ਤੁਸੀਂ ਗੂਗਲ ਨੂੰ ਪੁੱਛਦੇ ਹੋ ਤਾਂ ਇੱਕ ਬੀਬੀ ਬੋਲਦੀ ਹੈ, ਰਾਈਟ, ਉਹ ਗਾਈਡ ਕਰਦੀ ਹੈਗੀ। ਰਾਈਟ। ਤਾਂ ਸਿੱਖਾਂ ਨੂੰ ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਹੈ, ਅਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਪੁੱਛੀਏ। ਰਾਈਟ। ਤਾਂ ਮੈਂ ਇਹ ਕੰਸੈਪਟ ਲਿਆ ਕਿ ਪਹਿਲਾਂ ਮੈਂ ਇਸ ਨੂੰ ਸਮਝਾਂ ਜੀ। ਤਾਂ ਇਹ ਜਿਹੜਾ ਕੰਸੈਪਟ ਸੀਗਾ, ਮੈਂ ਤੁਹਾਨੂੰ ਦੱਸਦਾ ਕਿ ਗੁਰੂ ਨੂੰ ਜਦੋਂ ਪੁੱਛਿਆ ਜੀ ਤਾਂ ਸਿੱਧਾ ਨਾਲ ਗੋਸ਼ਟ ਹੁੰਦੀ ਹੈ ਗੁਰੂ ਨਾਨਕ ਸਾਹਿਬ ਦੀ, ਬਹੁਤ ਉਹਨਾਂ ਦਾ ਤੁਹਾਨੂੰ ਪਤਾ ਵੀ ਕਿੰਨੇ ਯਾਤਰਾਵਾਂ ਅਤੇ ਉਦਾਸੀਆਂ, ਤਾਂ ਉਹਦੇ 'ਚ ਜਿਹੜੀ ਤੁੱਕ ਮੈਨੂੰ ਮਿਲੀ ਉਹ ਇਹ ਸੀਗਾ, ਸਾਰੇ ਪੁੱਛਦੇ ਸੀ ਸਿੱਧ ਨੂੰ ਵੀ ਤੁਹਾਡਾ ਗੁਰੂ, ਅਸੀਂ ਮੰਨਦੇ ਹਾਂ ਕਿ ਗੁਰੂ ਨਾਨਕ ਸਾਹਿਬ ਦਾ ਗੁਰੂ ਖੁਦ ਪਰਮਾਤਮਾ ਹੈਗਾ ਜੀ ਜੋ ਵੇਈ ਨਦੀ ਦੀ, ਪਰ ਉਹਨਾਂ ਨੇ ਕਿਹਾ ਹੈਗਾ ਸ਼ਬਦ ਗੁਰੂ ਸੁਰਤ ਧੁਨ ਚੇਲਾ ਜੀ, ਸਵਾਲ ਇਹ ਸੀ ਕਮਨ ਗੁਰੂ ਜਿਸ ਕਾ ਤੂੰ ਚੇਲਾ, ਤਾਂ ਉਹਨਾਂ ਨੇ ਕਿਹਾ ਸ਼ਬਦ ਗੁਰੂ ਸੁਰਤ ਧੁਨ ਚੇਲਾ। ਰਾਈਟ। ਜਿਹੜਾ ਸ਼ਬਦ ਹੈਗਾ ਉਹ ਕਿੱਥੇ ਮਿਲਦਾ ਹੈਗਾ? ਸ਼ਬਦ ਬਾਣੀ ਹੈਗੀ, ਬਾਣੀ ਦੇ ਸਾਰੇ ਸ਼ਬਦ ਅਸੀਂ ਜਾਣਦੇ ਹਾਂ, ਬਾਣੀ ਜਿਹੜੀ ਹੈ ਉਹ ਗੁਰੂ ਦੇ ਬਰਾਬਰ ਹੈ, ਗੁਰੂ ਗੋਬਿੰਦ ਸਿੰਘ ਤੋਂ ਬਾਅਦ ਹੁਣ ਗੁਰੂ ਗ੍ਰੰਥ ਸਾਹਿਬ ਹੈਗਾ ਜੀ, ਤਾਂ ਸ਼ਬਦ ਜਿਹੜਾ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਦਮਾਨ ਹੈਗਾ। ਖੋਜ ਜਿਹੜੀ ਕਰਨੀ ਹੈਗੀ ਅਸੀਂ ਉਹ ਹੈ ਕਿ ਜਿੰਨਾ ਚਿਰ ਤੁਹਾਡੀ ਸੁਰਤ ਇੱਕ ਹੁੰਦਾ ਪੜ੍ਹਨਾ, ਤੁਹਾਨੂੰ ਪਤਾ ਹੈ ਆਪਣੇ ਜਪਜੀ ਸਾਹਿਬ 'ਚ ਹੀ ਆਉਂਦੀ ਹੈਗੀ ਹੈ, ਸੁਣਨ ਦੀ ਹੈਗੀ ਹੈ, ਮੰਨਣ ਦੀ ਹੈਗੀ ਗੱਲ, ਪਰ ਉਹ ਸਟੇਜ ਹੈ ਜਦੋਂ ਤੁਹਾਡੀ ਸੁਰਤ ਜਿਹੜੀ ਹੈ, ਸੁਰਤ ਜਿਹੜੀ ਹੈ ਸਾਇੰਸ ਵਾਲੇ ਤਾਂ ਕਹਿੰਦੇ ਵੀ ਮਾਇੰਡ ਹੈ, ਅਵੇਅਰਨੈਸ ਹੈ, ਕੰਸ਼ੀਅਸਨੈਸ ਹੈਗੀ ਜੀ, ਪਰ ਹੁਣ ਜਿਹੜੇ ਐਕਸਪੈਰੀਮੈਂਟ ਨਵੇਂ ਆ ਰਹੇ ਨੇ ਉਹਦੇ 'ਚ ਕਮਾਲ ਦੀਆਂ ਜੋ ਗੱਲਾਂ ਗੁਰਬਾਣੀ 'ਚ ਨੇ ਉਹ ਪ੍ਰੂਵ ਹੋ ਰਹੀਆਂ ਨਿਊਰੋਲੋਜੀਕਲ ਸਾਇੰਸ ਵਾਲੇ ਕਿ ਪੱਥਰ 'ਚ ਵੀ ਜਾਨ ਹੈਗੀ। ਗੁਰੂ ਬਾਬੇ ਨੇ ਤਾਂ ਤੁਹਾਨੂੰ ਪਤਾ ਰਹਿ ਰਹੇ ਸਾਹਿਬ 'ਚ ਆਉਂਦਾ ਹੈਗਾ ਸੈਲ ਪੱਥਰ ਮੈਂ ਜੰਤੂ ਪਾਏ ਤਾਂ ਘਰ ਹੀ ਜੋ ਅੱਗੇ ਕਰਦਾ ਰਿਹਾ। ਸੋ ਜੋ ਗੱਲਾਂ ਸੱਚਾਈ ਗੁਰੂ ਗ੍ਰੰਥ ਸਾਹਿਬ 'ਚ ਮਿਲਦੀ ਹੈ ਉਹ ਸਾਇੰਟੀਫਿਕਲੀ ਹੁਣ ਪ੍ਰੂਵ ਹੋਈ ਜਾ ਰਹੀ ਹੈ। ਤੋ ਸਾਡਾ ਜਿਹੜਾ ਹੈਗਾ ਸੀ ਕੰਸੈਪਟ ਇਹ ਬਿਲਕੁਲ ਠੀਕ ਹੈ ਕਿ ਗੁਰੂਆਂ ਦੀ ਪ੍ਰੈਜੈਂਸ ਵੇਲੇ ਪਰਸਨੈਲਿਟੀ ਦਾ ਅਸਰ ਹੁੰਦਾ ਹੈ। ਗੁਰੂ ਨਾਨਕ ਸਾਹਿਬ ਜਿੱਥੇ ਗਏ ਉੱਥੇ ਉਹਨਾਂ ਦੇ ਕੀਰਤਨ ਤੋਂ ਪ੍ਰਭਾਵਿਤ ਹੋ ਕੇ ਲੋਕ ਜੁੜਦੇ ਗਏ ਲੱਖਾਂ ਦੀ ਗਿਣਤੀ ਵਿੱਚ, ਸਾਰਾ ਏਸ਼ੀਆ 'ਚ ਸਿੱਖੀ ਆ ਗਈ ਸੀ ਉਦੋਂ। ਗੁਰੂ ਅਰਜਨ ਸਾਹਿਬ ਦਾ ਆਉਂਦਾ ਜਦੋਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਗੁਰੂਆਂ ਦੇ ਵੇਲੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਤੁਹਾਨੂੰ ਪਤਾ ਲਿਖਿਆ ਗਿਆ ਪ੍ਰਕਾਸ਼ ਕੀਤਾ ਗਿਆ ਹਰਿਮੰਦਰ ਸਾਹਿਬ ਤਾਂ ਗੁਰੂ ਥੱਲੇ ਬੈਠਦੇ ਸੀ। ਸ਼ਬਦ ਨੂੰ ਮਹਾਨਤਾ ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਹੀ ਸ਼ੁਰੂ ਹੋ ਗਈ ਸੀ, ਤਾਂ ਉਹ ਜਿਹੜੀ ਮਹਾਨਤਾ ਹੈਗੀ ਉਹ ਗੁਰੂ ਅਰਜਨ ਸਾਹਿਬ ਤੋਂ ਸੀ, ਪਰ ਗੁਰੂ ਜਿਹੜਾ ਉਦੋਂ ਪੋਥੀ ਸੀਗਾ ਕਹਿੰਦੇ ਪੋਥੀ ਪਰਮੇਸ਼ਰ ਕਾ ਥਾਨ, ਅਤੇ ਇਸ ਨੂੰ ਗੁਰੂ ਗੱਦੀ ਜਿਹੜੀ ਹੈ ਉਹ 1708 ਦੇ ਵਿੱਚ ਮਿਲੀ ਹੈ। ਤੋ ਸਾਨੂੰ ਜਿਹੜੀ ਸਮੱਸਿਆ ਹੈਗੀ ਹੈ ਉਹ ਇਹ ਹੈਗੀ ਕਿ ਗੁਰੂ ਨਾਨਕ ਸਾਹਿਬ ਨੇ ਸਿੱਖਾਂ ਨੂੰ ਵਿਚੋਲੇ ਕੱਢ ਕੇ, ਪਾਦਰੀ ਜੋ ਪੁਜਾਰੀ ਸੀਗੇ ਕਾਜੀ ਸੀ ਕੱਢ, ਸਿੱਧਾ ਸਿੱਖਾਂ ਨੂੰ ਰੱਬ ਦੇ ਨਾਲ ਜੋੜਿਆ ਸੀ ਪਰਮਾਤਮਾ, ਪਰ ਉਹ ਦੁਬਾਰਾ ਕਿਉਂਕਿ ਇੰਸਟੀਟਿਊਸ਼ਨਸ ਬਣ ਗਈਆਂ, ਸ਼੍ਰੋਮਣੀ ਕਮੇਟੀ ਗੁਰਦੁਆਰੇ ਬਣੇ, ਸਾਨੂੰ ਲੋੜ ਪੈਂਦੀ ਹੈ, ਰਾਗੀ ਵੀ ਚਾਹੀਦੇ ਨੇ, ਪਰ ਜਿਹੜਾ ਸਿੱਖ ਦਾ ਨਾਤਾ ਹੈਗਾ ਸਿੱਧਾ ਜੋੜਿਆ ਸੀਗਾ
ਉਹ ਫਿਰ ਸ਼ਬਦ ਦੇ ਨਾਲ ਹੀ ਹੈਗਾ। ਸ਼ਬਦ ਦੀ ਵਿਚਾਰ ਸੁਣੋ, ਸ਼ਬਦ ਦੇ ਉੱਤੇ ਤੁਸੀਂ ਜਿਹੜਾ ਹੈਗਾ ਉਸਦੇ ਕਮਾਈ ਜਿਹੜੀ ਹੈ ਉਹ ਇੱਕ ਆਏਗਾ। ਵਾਹਿਗੁਰੂ ਸ਼ਬਦ ਜਿਹੜਾ ਹੈਗਾ, ਸਿਮਰਨ ਜਿਹੜਾ ਹੈ ਕਿਵੇਂ ਕੀਤਾ ਜਾਏ। ਪਰ ਇਹ ਚੀਜ਼ਾਂ ਹੁਣ ਜਿਹੜਾ ਬਾਬਾ ਕਲਚਰ ਆ ਗਿਆ ਐਕਸਪਲਾਇਟ ਹੋਣ ਲੱਗ ਪਈਆਂ ਬਹੁਤ ਜ਼ਿਆਦਾ। ਸੋ ਇਹ ਜਿਹੜਾ ਤੁਸੀਂ ਗੱਲ ਕੀਤੀ ਡਾਕਟਰ ਸਾਹਿਬ ਕਿ ਸਾਨੂੰ ਤਾਂ ਗੁਰੂ ਨੇ ਗੁਰੂ ਮਾਨਿਓ ਗ੍ਰੰਥ, ਜਦੋਂ ਅਸੀਂ ਗੁਰੂ ਮੰਨਣ ਦਾ ਗੱਲ ਕਰਨੇ ਹਾਂ ਤਾਂ ਮੰਨੀ ਹੈ ਗੁਰੂ ਦੀ। ਪਰ ਅੱਜ ਜੋ ਆਮ ਤੌਰ 'ਤੇ ਜੋ ਦੇਖਣ ਨੂੰ ਮਿਲ ਰਿਹਾ ਕਿ ਅਸੀਂ ਤਾਂ ਸਿਰਫ ਮੱਥਾ ਟੇਕਣ ਤੱਕ ਸੀਮਤ ਕਰ ਦਿੱਤਾ, ਇਹ ਵੈਲਿਊਜ਼ ਜਿਹੜੀ ਵਰਚੂਜ਼ ਜਿਹੜੀ ਗੁਰੂ ਨੇ ਸਾਨੂੰ ਦਿੱਤੀਆਂ ਸੀ ਐਜ਼ ਰੋਲ ਮਾਡਲਸ, ਉਹਨਾਂ ਨੂੰ ਤਾਂ ਅਸੀਂ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਉਹ ਤੋਂ ਅਸੀਂ ਪ੍ਰਭਾਵਿਤ ਹੁੰਦੇ ਹਾਂ। ਪਰ ਉਹ ਚੀਜ਼ ਅਸੀਂ ਅਡੋਪਟ ਕਰਨ ਵਿੱਚ ਸ਼ਾਇਦ ਪਿੱਛੇ ਰਹਿ ਗਏ, ਐਂਡ ਜਿਸ ਕਾਰਨ ਅੱਜ ਸਾਡੇ ਸਾਹਮਣੇ ਸਾਰੇ ਚੈਲੇਂਜਸ ਆ ਰਹੇ ਨੇ। ਲੈਣੇ ਇੱਕ ਛੋਟੀ ਜਿਹੀ ਬ੍ਰੇਕ, ਉਸ ਤੋਂ ਬਾਅਦ ਵਾਪਸ ਆ ਕੇ ਸ਼ਬਦ ਗੁਰੂ ਦਾ ਜਿਹੜਾ ਕੋਨਸੈਪਟ, ਉਹਦੇ ਤੁਸੀਂ ਵਾਹਿਗੁਰੂ ਦਾ ਜ਼ਿਕਰ ਕੀਤਾ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਕੋਈ ਅਸੀਂ ਪੜ੍ਹਦੇ ਹੈਗੇ ਹਾਂ। ਸੋ ਇਹ ਸਾਰੇ ਜਿਹੜੇ ਕੋਨਸੈਪਟਸ ਨੇ, ਇਸ ਦੇ ਬਾਰੇ ਬੇਸਿਕ ਲੈਂਗੁਏਜ ਸਾਡੇ ਦਰਸ਼ਕਾਂ ਵਾਸਤੇ ਕੀ ਤੁਹਾਡਾ ਮੈਸੇਜ ਹੈ, ਇਸ ਬਾਰੇ ਜਾਣਕਾਰੀ ਲੈਂਦੇ ਹਾਂ ਇਸ ਬ੍ਰੇਕ ਤੋਂ ਬਾਅਦ। ਜਦ ਵੀ ਤੁਸੀਂ ਨੌਰਥ ਅਮੈਰੀਕਾ ਦੇ ਸਭ ਤੋਂ ਵੱਡੇ ਕੱਪੜਿਆਂ ਦੇ ਸਟੋਰ 'ਤੇ ਆਉਂਦੇ ਹੋ ਤਾਂ ਰੋਸ਼ਨ ਅਰੋੜਾ ਅਤੇ ਸੁਭਾਸ਼ ਚੰਦਰ ਤੁਹਾਡਾ ਖਿੜੇ ਮੱਥੇ ਸਵਾਗਤ ਕਰਦੇ ਹਨ। ਪੰਜਾਬ ਕਲੌਥ ਹਾਊਸ ਵਿੱਚ ਤੁਹਾਨੂੰ ਮਿਲਦੇ ਹਨ ਵਾਜਿਬ ਕੀਮਤਾਂ 'ਤੇ ਟੌਪ ਕੁਆਲਿਟੀ ਦੇ ਫੈਬਰਿਕਸ ਅਤੇ ਰੈਡੀਮੇਡ ਗਾਰਮੈਂਟਸ, ਲੇਡੀਜ਼ ਜੈਂਟਸ ਅਤੇ ਬੱਚਿਆਂ ਦੇ ਕੱਪੜੇ ਭਾਰਤ ਤੋਂ ਇਲਾਵਾ ਜਪਾਨ, ਪਾਕਿਸਤਾਨ, ਕੋਰੀਆ, ਚਾਈਨਾ, ਯੂਰਪ ਅਤੇ ਇੰਡੋਨੇਸ਼ੀਆ ਤੋਂ ਮੰਗਵਾਉਂਦੇ ਹਨ। ਮਾਲਕਾਂ ਦੇ 4 ਦਹਾਕਿਆਂ ਦੇ ਐਕਸਪੀਰੀਅੰਸ ਦਾ ਫਾਇਦਾ ਲਓ ਅਤੇ ਉੱਚ ਕੁਆਲਿਟੀ ਦਾ ਸਮਾਨ ਘੱਟ ਘੱਟ ਕੀਮਤਾਂ 'ਤੇ ਖਰੀਦੋ। ਅੱਜ ਹੀ ਆਓ ਪੰਜਾਬ ਕਲੌਥ ਹਾਊਸ। ਵਾਂਸ ਅਗੇਨ ਵੈਲਕਮ ਬੈਕ ਟੂ ਦ ਪ੍ਰੋਗਰਾਮ। ਡਾਕਟਰ ਹਰਦੇਵ ਸਿੰਘ ਵਿਰਕ ਸਾਡੇ ਨਾਲ ਸਾਂਝ ਪਾ ਰਹੇ ਨੇ, ਜਿਹੜੀ ਇਹਨਾਂ ਨੇ ਕਿਤਾਬ ਲਿਖੀ ਹੈ ਗੁਰਬਾਣੀ ਦੀ ਸਰਲ ਵਿਆਖਿਆ, ਅਤੇ ਇਸ ਕਿਤਾਬ ਦੇ ਵਿੱਚ ਬੇਸਿਕ ਕੋਨਸੈਪਟਸ ਜਿਹੜੇ ਹੈਗੇ ਨੇ ਉਹਨਾਂ ਨੂੰ ਇਹਨਾਂ ਨੇ ਐਗਜ਼ਾਮਪਲਸ ਦੇ ਕੇ ਐਕਸਪਲੇਨ ਕੀਤਾ ਹੈ ਤਾਂ ਕਿ ਸਰਲ ਤਰੀਕੇ ਨਾਲ ਸਾਨੂੰ ਸਮਝ ਆ ਸਕੇ ਕਿ ਸਾਡਾ ਗੁਰੂ ਸਾਨੂੰ ਕੀ ਕਹਿ ਰਹੇ ਨੇ। ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਜਿਹੜੀ ਬੜੀ ਮਹੱਤਵਪੂਰਨ ਗੱਲ ਕੀਤੀ ਕਿ ਗੁਰੂ ਨੇ ਜੋ ਕਿਹਾ ਹੈ ਉਹ ਕਮਾਈ ਦਾ ਜਿਹੜਾ ਜ਼ਿਕਰ ਹੈਗਾ ਉਸ ਉੱਤੇ ਫੋਕਸ ਕੀਤਾ ਜਾਂਦਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜਿੱਥੇ ਅਸੀਂ ਪੜ੍ਹਨੇ ਨੇ, ਮੱਥਾ ਟੇਕਣਾ, ਜਿੰਨਾ ਉਹਨਾਂ ਦੀ ਅਸੀਂ ਸੇਵਾ ਕਰ ਸਕਦੇ ਹਾਂ ਕਰਨੀ ਹੈ। ਪਰ ਉਸ ਤੋਂ ਉੱਤੇ ਹੈ ਕਿ ਕਿਵੇਂ ਪ੍ਰੈਕਟੀਕਲ ਉਹ ਚੀਜ਼ਾਂ ਨੂੰ ਅਸੀਂ ਅਡੋਪਟ ਕਰਨਾ ਹੈ। ਐਂਡ ਅਗੇਨ ਅੱਜ ਲਿਪ ਸਰਵਿਸ ਤਾਂ ਬਹੁਤ ਦਿੱਤੀ ਜਾਂਦੀ ਹੈ, ਪਰ ਜਦੋਂ ਕੋਈ ਚੀਜ਼ ਸਾਡੇ 'ਤੇ ਪੈਂਦੀ ਹੈ ਉਸ ਸਮੇਂ ਜਦੋਂ ਅਸੀਂ ਭੱਜਦੇ ਹਾਂ ਤਾਂ ਕੀ ਵਾਕਿਆ 'ਚ ਅਸੀਂ ਉਹ ਗੁਰੂ ਦੀ ਸੋਚ ਨੂੰ ਉੱਥੇ ਪਹਿਰਾ ਦੇ ਰਹੇ ਹਾਂ ਕਿ ਨਹੀਂ ਦੇ ਰਹੇ, ਇਹ ਸਾਨੂੰ ਜ਼ਰੂਰ ਦੇਖਣਾ ਪਏਗਾ। ਆਓ ਹੋਰ ਜੁੜਦੇ ਹਾਂ ਡਾਕਟਰ ਸਾਹਿਬ ਦੇ ਨਾਲ ਅਤੇ ਜਾਣਕਾਰੀ ਲੈਂਦੇ ਹਾਂ ਕੁਝ ਹੋਰ ਕੋਨਸੈਪਟਸ ਬਾਰੇ। ਜੀ ਡਾਕਟਰ ਸਾਹਿਬ, ਸੋ ਵਾਹਿਗੁਰੂ ਗੁਰ ਮੰਤਰ ਹੈ ਗੁਰ ਹਮੇ ਖੋਏ ਦੀ ਗੱਲ ਅਸੀਂ ਗੱਲ ਕਰ ਰਹੇ ਸੀ। ਇਹ ਦੇਖੋ ਮੈਂ ਆਪ ਅਜੇ ਵਿਦਿਆਰਥੀ ਸਿੱਖ ਜਿਹੜਾ ਉਹਦਾ ਡੈਫੀਨੇਸ਼ਨ ਹੈ ਕਿ ਵਿਦਿਆਰਥੀ, ਕੋਈ ਪਰਫੈਕਟ ਸਿੱਖ ਨਹੀਂ ਹੁੰਦਾ। ਔਰ ਕਮਾਲ ਦੀ ਗੱਲ ਹੈ ਕਿ ਗੁਰੂ ਸਾਹਿਬ ਨੇ ਬਾਣੀ ਵਿੱਚ ਜਦੋਂ ਸਿੱਧਾ ਨੇ ਪੁੱਛਿਆ ਵੀ ਤੂੰ ਕਿਉਂ ਫਿਰਦਾ ਇੱਥੇ, ਉਹਨਾਂ ਨੇ ਕਿਹਾ ਮੈਂ ਗੁਰਮੁਖ ਦੀ ਭਾਲ 'ਚ ਹਾਂ। ਉਹਨਾਂ ਨੇ ਕਿਹਾ ਮੈਂ ਕੋਈ ਸੰਤ ਲੱਭ ਰਿਹਾ ਜਾਂ ਬਾਬਾ, ਇਹਦਾ ਮਤਲਬ ਵੀ ਸਿੱਖ ਨੂੰ ਹੀ ਪਰਫੈਕਟ ਕਰਨਾ ਸੀ, ਉਹਨੂੰ ਗੁਰਮੁਖ ਬਣਾਉਣਾ ਸੀ, ਇਹ ਆਸ਼ਾ ਹੈਗਾ। ਅਤੇ ਜਿਹੜਾ ਮੈਨੂੰ ਕੁਐਸਚਨ ਜਿਹੜਾ ਤੁਸੀਂ ਕਿਹਾ ਵਾਹਿਗੁਰੂ ਦਾ, ਦੇਖੋ ਕਿਸੇ ਗੁਰੂ ਨੇ ਵਾਹਿਗੁਰੂ ਸ਼ਬਦ ਬਾਣੀ 'ਚ ਨਹੀਂ ਵਰਤਿਆ ਜੀ। ਇਹ ਪਟਾਣੇ ਵਾਹਿਗੁਰੂ ਗੁਰੂ ਦੀ ਜਿਹੜੀ ਮਹਿਮਾ ਦੇ ਵਿੱਚ ਉਹਨਾਂ ਵਾਹਿਗੁਰੂ ਵਾਹਿਗੁਰੂ ਹਾਂਜੀ, ਪਰ ਗੁਰੂਆਂ ਦੀ ਬਾਣੀ 'ਚ ਮੈਂ ਹੈਰਾਨ ਹੋਇਆ ਕਿ ਨਾ ਹੀ ਲਿਖਿਆ ਵੀ ਜਾਪ ਕਰੋ ਵਾਹਿਗੁਰੂ ਵਾਹਿਗੁਰੂ ਕਰੋ, ਜਿਵੇਂ ਰੈਣ ਸਵਾਈ ਵਾਲੇ ਸਾਰੀ ਰਾਤ ਹੀ ਹਾਂਜੀ ਵਾਹਿਗੁਰੂ। ਤਾਂ ਮੈਂ ਇਸ ਦੇ ਬਾਰੇ ਥੋੜ੍ਹੀ ਜਿਹੀ ਖੋਜ ਕੀਤੀ ਆ, ਉਹ ਪੇਪਰ ਵੀ ਛਪੇ ਹੈਗੇ ਜੀ। ਮੇਰਾ ਇਹ ਸੀ ਕਿ ਗੁਰੂਆਂ ਨੇ ਯੂਨੀਵਰਸਲ ਬਣਾਇਆ ਸੀਗਾ ਸਿੱਖੀ ਨੂੰ, ਰਾਈਟ। ਹਾਂ 55 ਨਾਂ ਡਿਫਰੈਂਟ ਕਿਸਮ ਦੇ, ਰਾਮ, ਰਹੀਮ, ਸਾਰੇ ਧਰਮਾਂ ਦੇ ਸਮਝ ਲਓ, ਬਹੁਤੇ ਹਿੰਦੂ ਧਰਮ 'ਚੋਂ ਆ ਗਏ, ਅਤੇ ਉਹ ਨਾਂ ਜਿਹੜੇ ਨੇ ਰੱਬ ਲਈ ਵਰਤੇ ਹੈਗੇ, ਪਰ ਉਹਨਾਂ ਨੇ ਆਪਣਾ ਕੋਈ ਨਾਮ ਨਹੀਂ ਘੜਿਆ ਜੀ। ਹੋ ਸਕਦਾ ਹੈ ਭਾਈ ਗੁਰਦਾਸ ਨੇ ਸੋਚਿਆ ਹੋਏ ਵੀ ਸਿੱਖੀ ਦੇ ਵਿੱਚ ਵੀ ਜਿਹੜਾ ਹੈਗਾ ਕੋਈ ਨਾਮ, ਕਿਉਂਕਿ ਭਾਈ ਗੁਰਦਾਸ ਦੀ ਬਹੁਤ ਕੰਟਰੀਬਿਊਸ਼ਨ ਹੈ ਜੀ ਗੁਰਬਾਣੀ ਦੀ, ਕੁੰਜੀ ਵੀ ਕਹਿੰਦੇ। ਬਿਲਕੁਲ ਉਹਨਾਂ ਨੇ ਇਹ ਇੱਕ ਜਿਹੜਾ ਹੈਗਾ, ਮੈਂ ਕਿਤੇ ਢਕੌਂਸਲਾ ਵੀ ਕਿਹਾ, ਫੈਬਰੀਕੇਸ਼ਨ ਹੈ ਵਾਹਿਗੁਰੂ। ਉਹਨਾਂ ਨੇ ਕਿਹਾ ਵਿਸ਼ਨੂੰ ਜਿਹੜਾ ਸੀ ਸਤਯੁਗ ਦਾ ਦੇਵਤਾ ਸੀਗਾ, ਹਰੀ ਜਿਹੜਾ ਕ੍ਰਿਸ਼ਨ ਜੀ ਨੇ ਉਹ ਦੁਆਪਰ ਦੇ, ਰਾਮ ਜਿਹੜਾ ਹੈਗਾ ਉਹ ਤ੍ਰੇਤੇ ਦਾ, ਅਤੇ ਕਲਯੁਗ ਦੇ ਦੇਵਤੇ ਤਾਂ ਨਾਨਕ ਔਰ ਗੁਰੂ ਗੋਬਿੰਦ ਹੈਗੇ ਸਾਡੇ। ਤਾਂ ਉਹਨਾਂ ਨੇ ਕਿਹਾ ਵੀ 4 ਅੱਖਰ ਮੈਂ ਲੈ ਲਏ ਨੇ, ਵਵਾ, ਹਾਹਾ, ਗੱਗਾ ਅਤੇ ਰਾਰਾ, ਅਤੇ ਇਹਨਾਂ ਤੋਂ ਵਾਹਿਗੁਰੂ ਸ਼ਬਦ ਬਣਾਇਆ। ਇਹ ਪਹਿਲੀ ਵਾਰ ਦੀ ਅਖੀਰਲੀ ਪੌੜੀ ਹੈਗੀ ਹੈ ਭਾਈ ਗੁਰਦਾਸ ਦੀ। ਤਾਂ ਇਹ ਸ਼ਬਦ ਜਿਹੜਾ ਵਾਹਿਗੁਰੂ ਗੁਰਮੰਤਰ ਹੈ ਜਪ ਹੋਵੇਂ ਕੋਈ,
ਅਤੇ ਇਹ ਭਾਈ ਗੁਰਦਾਸ ਦੇ ਵਾਰਾਂ ਵਿੱਚ ਆਉਂਦਾ ਹੈਗਾ, ਹੋਰ ਬਾਣੀ 'ਚ ਭੱਟਾਂ ਨੇ ਵਰਤਿਆ ਪਰ ਗੁਰੂਆਂ ਨੇ ਨਹੀਂ ਵਰਤਿਆ। ਤੋ ਇਸ ਕਰਕੇ ਬਾਅਦ 'ਚ ਪ੍ਰਚਲਿਤ ਗੁਰੂ ਗੋਬਿੰਦ ਸਿੰਘ ਵੇਲੇ ਬੋਲਾ ਵੀ ਹੈ ਵਾਹਿਗੁਰੂ ਜੀ ਕਾ ਖਾਲਸਾ, ਤਾਂ ਉਹਦੇ 'ਚ ਕੋਈ ਹਰਜ ਨਹੀਂ। ਪਰ ਮੈਨੂੰ ਇਹ ਹੈਗਾ ਕਿ ਤੁਸੀਂ ਕੋਈ ਵੀ ਸ਼ਬਦ ਜੇ ਵਰਤੋਗੇ ਇਹ ਸੌਖਾ ਹੈਗਾ ਸਾਡੇ ਲਈ, ਗੁਰੂ ਦੀ ਵੀ ਵਡਿਆਈ ਇਹਦੇ 'ਚ ਹੈ, ਵਾਹਿਗੁਰੂ। ਹਾਂਜੀ, ਅਤੇ ਮੈਂ ਜਿਹੜਾ ਦੂਜਾ ਸਵਾਲ ਪੁੱਛਿਆ ਗੁਰੂ ਗ੍ਰੰਥ ਸਾਹਿਬ ਤੋਂ ਉਹ ਹੈ ਵੀ ਸਿੱਖ ਕੀ ਹੈਗਾ। ਤੋ ਗੋਡ ਸਾਡਾ ਵਾਹਿਗੁਰੂ ਅਸੀਂ ਕਹਿੰਦੇ ਹਾਂ, ਪਰ ਉਹ ਗੁਰੂ ਦੀ ਵਡਿਆਈ 'ਚ ਹੈਗਾ। ਗੁਰੂਆਂ ਨੇ ਨਾਂ ਨਹੀਂ ਦਿੱਤਾ ਕਿਸੇ ਦਾ, ਦੂਜੇ ਨਾਂ ਹੈਗੇ ਨੇ। ਸਿੱਖ ਦੀ ਡੈਫੀਨੇਸ਼ਨ ਗੁਰੂ ਰਾਮਦਾਸ ਜੀ ਨੇ ਦਿੱਤੀ, ਉਹ ਹੈਗਾ, ਮੈਂ ਇਸ ਤੋਂ ਪੂਰਾ ਸ਼ਬਦ ਨਹੀਂ, ਗੁਰ ਸਤਿਗੁਰ ਕਾ ਜੋ ਸਿੱਖ ਅਖਾਵੇ ਸੋ ਭਲਕੇ ਉੱਠ ਹਰ ਨਾਮ 'ਤੇ ਆਵੇ, ਉੱਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤ ਸਰ ਨਾ ਆਵੇ। ਉਹ ਹੈਗਾ ਭਲਕੇ ਹੁੰਦਾ ਵੀ ਸਵੇਰੇ ਅੰਮ੍ਰਿਤ ਵੇਲੇ ਉੱਠਣਾ। ਅਤੇ ਇਹ ਗੁਰੂ ਸਾਹਿਬ ਦਾ ਮੈਂ ਜਦੋਂ ਸੋਚਦਾ, ਮੈਨੂੰ ਲੱਗਦਾ ਕਿ ਕਰੋੜਾਂ 'ਚੋਂ ਕੋਈ ਸਿੱਖ ਹੋਏਗਾ ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ ਔਰ ਸਿਮਰਨ ਕਰੇ ਫਿਰ ਨਿਤਨੇਮ ਉਸ ਤਰ੍ਹਾਂ ਹੀ। ਤੋ ਇਹ ਡੈਫੀਨੇਸ਼ਨ ਹੈ, ਸਿੱਖੀ ਕੋਈ ਸੌਖਾ ਮਾਰਗ ਨਹੀਂ ਹੈਗਾ। ਉਹ ਤੁਹਾਨੂੰ ਪਤਾ ਹੈ ਵੀ ਸਿੱਖੀ ਖੰਡੇ ਧਾਰ, ਹਾਂਜੀ, ਵਾਲੋਂ ਸਿੱਖੀ ਤੇ। ਅਤੇ ਇਸ ਤੋਂ ਬਾਅਦ ਮੈਨੂੰ ਲੱਗਿਆ ਵੀ ਖਾਲਸਾ ਤਾਂ ਸਿੱਖ ਤੋਂ ਵੀ ਉੱਪਰ ਹੈ, ਤੁਹਾਨੂੰ ਪਤਾ ਹੈ ਅੱਜ ਕੱਲ੍ਹ ਕਬਜ਼ਾ ਗੁਰਦੁਆਰਿਆਂ 'ਚ ਵੀ ਖਾਲਸਾ ਸਿੱਖਾਂ ਦਾ ਹੈਗਾ, SGPC 'ਚ ਵੀ ਅੰਮ੍ਰਿਤਧਾਰੀ ਹੋਵੇ। ਪਰ ਜਦੋਂ ਮੈਂ ਡੈਫੀਨੇਸ਼ਨ ਲੱਭੀ ਵੀ ਖਾਲਸਾ ਕੌਣ ਹੈਗਾ, ਤਾਂ ਮੈਨੂੰ ਗੁਰੂ ਦਸਮ ਪਾਤਸ਼ਾਹ ਦਾ ਜਿਹੜਾ ਆਇਆ, ਪੂਰਨ ਜੋਤ ਜਗੇ ਘੱਟ ਮਾਹੇ ਤਬ ਖਾਲਸ ਤਾਂ ਉਹ ਖਾਲਸ ਤਾਂ ਇਹ ਨਖਾਲਸ ਜਾਣੇ, ਵੀ ਸਿੱਖ ਤੋਂ ਵੀ ਉੱਪਰ ਅਵਸਥਾ ਖਾਲਸਾ ਦੀ ਹੈਗੀ ਹੈ। ਸਿਰਫ ਕਕਾਰ ਨਾਲ ਨਹੀਂ ਹੈਗਾ, ਰਹਿਤ ਨਾਲ ਨਹੀਂ, ਜਿੰਨਾ ਚਿਰ ਤੁਹਾਡੇ ਅੰਦਰ ਜਿਹੜੀ ਡਿਵਾਈਨ ਲਾਈਟ ਹੈ, ਗੁਰੂ ਦੀ ਰੋਸ਼ਨੀ ਹੈਗੀ ਜਿਹਨੂੰ ਅਸੀਂ ਜੋਤ ਕਹਿੰਦੇ ਹਾਂ, ਉਹ ਤੁਹਾਡੇ ਅੰਦਰ ਨਹੀਂ ਜਗਦੀ, ਉਹਨਾਂ ਚਿਰ ਤੁਸੀਂ ਖਾਲਸੇ ਨਹੀਂ, ਨਖਾਲਸ ਹੀ ਰਹਿੰਦੇ ਹਾਂ। ਤੋ ਇਹ ਦੋ ਡੈਫੀਨੇਸ਼ਨ ਮੈਂ ਦੇਖੀਆਂ ਵੀ ਸਾਡੇ ਕੋਲ ਹੈਗਾ, ਵੀ ਸਿੱਖ ਕੀ ਹੈਗਾ, ਖਾਲਸਾ ਕੀ ਹੈਗਾ। ਅਤੇ ਸਿੱਖਾਂ ਹੋਰ ਬੜੇ ਸਵਾਲ ਜੇ ਤੁਸੀਂ ਕਰੋ, ਕਿਉਂਕਿ ਜਿਹੜੇ ਕ੍ਰਿਸਚੈਨਿਟੀ ਹੈ ਔਰ ਜੋ ਇਸਲਾਮ ਹੈ ਉਹਦੇ 'ਚ ਸ਼ਰੀਅਤ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਪਰੋਜ਼ 'ਚ ਲਿਖੀ ਹੈ। ਪਰੋਜ਼ ਨੂੰ ਲਿਖਣਾ ਬੜਾ ਸੌਖਾ ਹੈ, ਜਿਹੜੇ ਸਮਝਣਾ, ਜਿਹੜੀ ਗੁਰਬਾਣੀ ਹੈ ਇਹ ਹੈਗੀ ਹੈ ਕਵਿਤਾ ਦੇ ਵਿੱਚ, ਔਰ ਇਹ ਡਿਵਾਈਨ ਪੋਇਟਰੀ ਹੈਗੀ। ਅੱਜ ਹੀ ਭਾਈ ਹਰਬੰਸ ਲਾਲ ਦਾ ਵੀ ਆਇਆ ਕਿ ਸਾਨੂੰ ਭਾਸ਼ਾ ਜਿਹੜੀ ਹੈ ਉਹਨੂੰ ਕਿਸ ਪੱਧਰ 'ਤੇ ਅੱਗੋਂ ਨਵੀਂ ਪੀੜ੍ਹੀ ਨੂੰ ਪੜ੍ਹਾਉਣਾ ਚਾਹੀਦਾ ਤਾਂ ਕਿ ਗੁਰਬਾਣੀ ਨਾਲ ਜੁੜੇ ਰਹਿਣ। ਐਬਸੋਲੂਟਲੀ, ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ ਜੀ, ਕਿਉਂਕਿ ਜੇਕਰ ਅਸੀਂ ਇਸ ਵਿੱਚ ਨਾਕਾਮਯਾਬ ਰਹੇ ਤਾਂ ਫਿਰ ਚੈਲੇਂਜਸ ਸਾਨੂੰ ਬਹੁਤ ਵੇਖਣੇ ਪੈਣਗੇ, ਕਿਉਂਕਿ ਅੱਜ ਜਿਸ ਤਰੀਕੇ ਦਾ ਪ੍ਰਚਾਰ ਹੋ ਰਿਹਾ, ਆਫਕੋਰਸ ਪ੍ਰਚਾਰ ਦੇ ਵੱਖਰੇ ਵੱਖਰੇ ਮਾਧਿਅਮ ਹੈਗੇ ਨੇ ਜਿਹਦੇ ਰਾਹੀਂ ਇਹ ਪ੍ਰਚਾਰ ਹੁੰਦਾ ਹੈ, ਪਰ ਅੱਜ ਜਿਸ ਕਿਸਮ ਦਾ ਪ੍ਰਚਾਰ ਜਿਹੜਾ ਜ਼ਿਆਦਾ ਤੌਰ 'ਤੇ ਹੋ ਰਿਹਾ ਹੈਗਾ, ਉਸ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਇਨਫਲੂਐਂਸ ਕਰਕੇ ਵਾਪਸ ਨਹੀਂ ਜੋੜ ਸਕ ਰਹੇ ਸਿੱਖੀ ਦੇ ਜਿਹੜੇ ਬੇਸਿਕ ਕੋਨਸੈਪਟਸ ਹੈਗੇ ਨੇ। ਤੁਸੀਂ ਜ਼ਿਕਰ ਕੀਤਾ ਸੀ ਅੰਮ੍ਰਿਤਸਰ ਦਾ ਅਤੇ ਹਰਿਮੰਦਰ ਦਾ ਕਿਹਾ ਸੀ, ਜਿਹੜਾ ਸਿੱਖ ਦੀ ਡੈਫੀਨੇਸ਼ਨ ਦਿੱਤੀ ਗਈ ਹੈ ਭਲਕੇ ਉੱਠ ਹਰ ਨਾਮ 'ਤੇ ਆਵੇ ਦੇ ਵਿੱਚ ਅੰਮ੍ਰਿਤਸਰ ਨਾਵੇ ਦਾ ਕੋਨਸੈਪਟ ਆਉਂਦਾ। ਸੋ ਅੰਮ੍ਰਿਤਸਰ ਮੀਨਸ ਕਿ ਕੀ ਹਰਿਮੰਦਰ ਦਰਬਾਰ ਸਾਹਿਬ ਜਾ ਕੇ ਅੰਮ੍ਰਿਤਸਰ ਨਾਵੇ, ਉਹ ਇਹ ਗੁਰੂ ਸਾਹਿਬ ਕਹਿ ਇਹ ਕੋਨਸੈਪਟ ਹੈਗਾ ਜਾਂ ਕੁਝ ਹੋਰ ਕੋਨਸੈਪਟ ਹੈਗਾ ਜੀ? ਹਾਂ, ਇਹ ਬੜਾ ਅੱਛਾ ਸਵਾਲ ਹੈ ਕਿ ਜਿਹੜੀ ਟਰਮਜ਼ ਵਰਤਦੇ ਹਾਂ ਮੈਨੂੰ ਵੀ ਲੱਗਿਆ ਵੀ ਉਹ ਭੁਲੇਖੇ ਬਹੁਤ ਪਾਉਂਦੀਆਂ ਨੇ ਜੀ। ਅੰਮ੍ਰਿਤ ਔਰ ਸਰ ਜਿਹੜਾ ਹੈਗਾ ਇਹ ਅਲੱਗ ਅਲੱਗ ਆਉਂਦੇ ਨੇ ਗੁਰਬਾਣੀ 'ਚ, ਪਰ ਪੜ੍ਹਿਆ ਇਕੱਠਾ ਜਾਂਦਾ। ਇੱਕ ਬੜੀ ਹਾਸੇ ਦੀ ਗੱਲ ਹੈ ਕਿ ਕਿਸੇ ਨੇ PhD ਸ਼ੁਰੂ ਕਰ ਲਈ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸ਼ਹਿਰ, ਕਿਉਂ ਗੁਰਬਾਣੀ 'ਚ ਅੰਮ੍ਰਿਤ। ਉਹ ਬਾਅਦ 'ਚ ਕਿਸੇ ਕਿਹਾ ਮੂਰਖਾ ਅੰਮ੍ਰਿਤਸਰ ਤਾਂ ਗੁਰੂ ਅਮਰਦਾਸ ਦੀ ਬਾਣੀ 'ਚ ਵੀ ਹੈ, ਹੋ ਸਕਦਾ ਗੁਰੂ ਨਾਨਕ ਸਾਹਿਬ ਦੀ, ਗੁਰੂ ਰਾਮਦਾਸ ਦੇ। ਅੰਮ੍ਰਿਤਸਰ ਤਾਂ ਜਿਹੜਾ ਰਿਕਾਰਡ 'ਚ ਦੇਖੋ ਤਾਂ ਇਹ ਕਿਤੇ ਮਿਸਲਾਂ ਵੇਲੇ ਅੰਮ੍ਰਿਤਸਰ, ਇਹਦਾ ਨਾਂ ਤਾਂ ਰਾਮਦਾਸ ਨਗਰੀ, ਤੁਹਾਨੂੰ ਪਤਾ ਵੀ ਜਦੋਂ ਅਕਬਰ। ਅਤੇ ਉਹ ਫਿਰ ਜਦੋਂ ਮੈਂ ਪੜ੍ਹਨਾ ਸ਼ੁਰੂ ਕੀਤਾ ਮੈਨੂੰ ਲੱਗਿਆ ਵੀ ਅੰਮ੍ਰਿਤਸਰ ਦੀ ਜਿਹੜੀ ਅਸਲੀ ਡੈਫੀਨੇਸ਼ਨ ਹੈਗੀ ਹੈ ਜੀ, ਔਰ ਸਿੱਖ ਹੁਣ ਵੀ ਮਿਸਯੂਜ਼ ਕਰ ਰਹੇ ਨੇ। ਮੈਂ ਦੋ ਤੁਕਾਂ ਲੈਣਾ, ਗੁਰੂ ਨਾਨਕ ਸਾਹਿਬ ਵੇਲੇ, ਕਿਉਂਕਿ ਜ਼ੁਲਮ ਹੋਇਆ ਤੁਹਾਨੂੰ ਪਤਾ ਹੈ ਬਾਬਰ ਦੇ ਹੱਲੇ ਹੋਏ ਜੀ, ਤਾਂ ਗੁਰੂ ਨਾਨਕ ਸਾਹਿਬ ਦਾ ਤੁਕਾ ਹੈ ਲਾਹੌਰ ਸ਼ਹਿਰ ਕਹਿਰ ਸਵਾ ਪੈਰ, ਉੱਥੇ ਬਹੁਤ ਪੈਰ ਸੋਰੀ ਕਹਿਰ ਹੁੰਦਾ ਸੀ, ਜ਼ੁਲਮ ਹੁੰਦੇ ਸੀਗੇ। ਇਸੇ ਦੇ ਨਾਲ ਇਹ ਸਲੋਕ ਵਾਰਾਂ 'ਤੇ ਵਧੀਕ ਵਿੱਚ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਅਮਰਦਾਸ ਜੀ ਆਉਂਦੇ ਨੇ, ਉਹਨਾਂ ਨੇ ਇਸ ਦਾ ਨਾਲ ਦਾ ਕਾਰਸਪੋਂਡਿੰਗ ਇੱਕ ਹੋਰ ਤੁਕ ਲਿਖੀ। ਓਕੇ, ਉਹ ਹੈਗਾ ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਉਹ ਕਹਿੰਦੇ ਹੁਣ ਇਹ
ਜਿਹੜਾ ਹੈਗਾ ਜ਼ੁਲਮ ਦਾ ਕੇਂਦਰ ਨਹੀਂ ਰਿਹਾ, ਕਿਉਂਕਿ ਗੁਰੂ ਰਾਮਦਾਸ ਦਾ ਜਨਮ ਗੁਰੂ ਜਾਣੀ ਜਾਣ ਸੀਗੇ ਹੋ ਚੁੱਕਾ ਸੀਗਾ। ਤੋ ਇਹ ਹੁਣ ਜਿਹੜਾ ਹੈਗਾ ਸਿਫਤੀ ਦਾ ਲੋਕ ਇਹ ਮਾਟੋ ਰੱਖਦੇ ਨੇ ਅੰਮ੍ਰਿਤਸਰ, ਇਹ ਅੰਮ੍ਰਿਤਸਰ ਦੇ ਲਈ ਨਹੀਂ ਹੈਗਾ, ਇਹ ਲਾਹੌਰ ਸ਼ਹਿਰ ਦੀ ਵਡਿਆਈ ਹੈ ਜੋ ਗੁਰੂ ਅਮਰਦਾਸ ਨੇ ਕੀਤੀ ਕਿ ਅੰਮ੍ਰਿਤਸਰ ਜਿਹੜਾ ਹੈਗਾ ਉਹ ਇੱਕ ਅੰਮ੍ਰਿਤ ਦਾ ਸਰੋਵਰ ਬਣ ਗਿਆ। ਹੁਣ ਜਿਹੜਾ ਹੈਗਾ ਕਿਉਂਕਿ ਗੁਰੂ ਰਾਮਦਾਸ ਆਏ ਨੇ ਅਤੇ ਉਹ ਲਾਹੌਰ ਸ਼ਹਿਰ ਹੁਣ ਉਹ ਨਹੀਂ ਰਿਹਾ। ਤੋ ਇਹ ਜਿਹੜਾ ਅੰਮ੍ਰਿਤਸਰ ਹੈਗਾ ਇਹ ਅੰਮ੍ਰਿਤ ਸਰੋਵਰ ਸਾਡੇ ਸਰੀਰ ਦੇ ਅੰਦਰ ਹੈ। ਇਸ ਤਰ੍ਹਾਂ ਹੀ ਦੂਜੀ ਜਿਹੜੀ ਭੁਲੇਖਾ ਪੈਂਦਾ, ਮੇਰੀ ਬਹਿਸ ਹੋਈ ਸੀ ਆਪਣਾ ਵਿਦਾਂਤੀ ਜੀ ਨਾਲ ਵੀ, ਮੈਂ ਕਿਹਾ ਜੀ ਹਰਿਮੰਦਰ ਨੂੰ ਅਸੀਂ ਗੋਲਡਨ ਟੈਂਪਲ ਨਾਲ ਜੋੜਦੇ, ਠੀਕ ਗੱਲ ਹੈ ਹਿਸਟੋਰੀਕਲੀ, ਪਰ ਜਿਹੜਾ ਗੁਰਬਾਣੀ ਦੇ ਵਿੱਚ ਹੈਗਾ ਉਹ ਵਾਰ ਵਾਰ ਆਇਆ। ਮੈਂ ਇੱਕ ਤੋਂ ਇਹ ਸ਼ਬਦ ਪੜ੍ਹਦਾ, ਗੁਰਪ੍ਰਸਾਦੀ ਵੇਖ ਤੂੰ ਹਰਿਮੰਦਰ ਤੇਰੇ ਨਾਲ, ਉਹ ਹੁਣ ਗੋਲਡਨ ਟੈਂਪਲ ਤੁਹਾਡੇ ਨਾਲ ਨਹੀਂ ਤੁਰਦਾ, ਇਹ ਸਰੀਰ ਦੇ ਅੰਦਰ ਇੱਕ ਸਾਡੇ ਅੰਮ੍ਰਿਤ ਦਾ ਸਰੋਵਰ ਹੈਗਾ। ਅਤੇ ਉਹ ਜਿਹੜਾ ਅੰਮ੍ਰਿਤਸਰ ਹੈ ਉਹ ਵੀ ਅੰਮ੍ਰਿਤ ਦੇ ਸਰੋਵਰ ਦੀ ਗੱਲ ਕੀਤੀ ਹੈਗੀ ਉਹਦੇ ਵਿੱਚ। ਗੁਰਪ੍ਰਸਾਦੀ ਵੇਖ ਤੂੰ ਹਰਿਮੰਦਰ ਤੇਰੇ ਨਾਲ, ਹਰਿਮੰਦਰ ਸਬਦੇ ਖੋਜੀਏ ਹਰਨਾਮੋ ਲਿਹੋ ਸਮਾਲ। ਫਿਰ ਅੱਗੇ ਬਹੁਤ ਸਪਸ਼ਟ ਹੈ, ਹਰਿਮੰਦਰ ਇਹੋ ਸਰੀਰ ਹੈ, ਠੀਕ, ਸਾਡਾ ਜਿਹੜਾ ਮਨੁੱਖ ਦਾ ਸਰੀਰ ਹੈ ਇਹ ਹਰਿਮੰਦਰ ਹੈ, ਇਹਦੇ ਅੰਦਰ ਹਰੀ ਦਾ ਵੱਸ ਹੈ, ਔਰ ਸ਼ਬਦ ਦੀ ਮਦਦ ਨਾਲ ਇਹਦੇ 'ਚ ਖੋਜ ਕਰ, ਹਰਿਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ, ਹਰਿਮੰਦਰ ਇਹੋ ਜਗਤ ਹੈ ਗੁਰਬਿਨ ਘੋਰ ਅੰਧਾ। ਇਹ ਸਾਰਾ ਜਿਹੜਾ ਸਰੀਰ ਆਪਣਾ ਬ੍ਰਹਮੰਡ ਹੈ ਇਹ ਵੀ ਰੱਬ ਦਾ ਘਰ ਹੈ ਹਰਿਮੰਦਰ। ਤੋ ਉਹ ਹਰਿਮੰਦਰ ਸਾਡਾ ਹਿਸਟੋਰੀਕਲ ਹੈ, ਉਹਦੀ ਮਹਾਨਤਾ ਹੈਗੀ, ਪਰ ਇਹ ਜਿਹੜਾ ਗੁਰਬਾਣੀ ਵਾਲਾ ਹਰਿਮੰਦਰ ਹੈ ਇਹ ਸਰੀਰ ਦੇ ਅੰਦਰ ਹੈ। ਇਸੇ ਕਰਕੇ ਗੁਰੂਆਂ ਨੇ ਕਿਹਾ ਕਿ ਸਰੀਰ ਨੂੰ ਕਸ਼ਟ ਨਹੀਂ ਦੇਣੇ, ਤੁਸੀਂ ਸਿਮਰਨ ਵੀ ਕਰਨਾ ਪਰ ਸਰੀਰ ਦੀ ਸੰਭਾਲ ਵੀ ਕਰਨਾ, ਕਿਉਂਕਿ ਇਹ ਰੱਬ ਦਾ ਘਰ ਹੈਗਾ। ਉਹ ਜਿਹੜਾ ਅਸੀਂ ਕਹਿੰਦੇ ਹਾਂ ਹੱਸਦਿਆਂ ਖਲੰਦਿਆਂ ਪਹਿਨਦਿਆਂ ਖਵਾਉਂਦਿਆਂ ਵਿੱਚੇ ਹੋਵੇ ਮੁਕਤ, ਉਦੋਂ ਡਾਕਟਰ ਭੁਰਜੀ ਵੀ ਵਰਤ ਰਿਹਾ ਸੀ ਪਰ ਉਹ ਗਲਤ ਯੂਜ਼ ਕਰਦੇ ਨੇ। ਉਹ ਕਨਸੈਪਟ ਹੈਗਾ ਜਿਹੜਾ ਸਾਨੂੰ ਗੁਰੂ ਨੇ ਦੱਸਿਆ ਕਿ ਅਸੀਂ ਇਸ ਜੀਵਨ ਵਿੱਚ ਰਹਿੰਦੇ ਹੋਏ ਗੁਰੂ ਦੀ ਉਸ ਰਜ਼ਾ ਵਿੱਚ ਰਹਿ ਕੇ ਆਪਣੇ ਜੀਵਨ ਨੂੰ ਅਸੀਂ ਹੋਰ ਇੱਕ ਇਨਸਾਨੀਅਤ ਨੂੰ ਕਿਸ ਤਰ੍ਹਾਂ ਅਸੀਂ ਬਿਹਤਰ ਕਰ ਸਕਦੇ ਹਾਂ, ਆਪਣਾ ਯੋਗਦਾਨ ਪਾਉਣਾ ਹੈ। ਤੁਹਾਡਾ ਬਹੁਤ ਧੰਨਵਾਦ। ਟੌਪਿਕਸ ਤਾਂ ਹੋਰ ਬਹੁਤ ਨੇ ਜੀ, ਕਿਉਂਕਿ ਤੁਸੀਂ ਇਸ ਕਿਤਾਬ ਵਿੱਚ ਜਿੱਥੇ ਹਉਮੈ ਦਾ ਨਾਮ ਦਾ ਅਤੇ ਹੋਰ ਬਹੁਤ ਸਾਰੇ ਕੋਨਸੈਪਟਸ ਨੂੰ ਕਲੀਅਰ ਕੀਤਾ ਹੈ। ਇਸ ਬਾਰੇ ਆਉਣ ਵਾਲੇ ਪ੍ਰੋਗਰਾਮਸ ਵਿੱਚ ਜ਼ਰੂਰ ਵਿਸਥਾਰ ਨਾਲ ਗੱਲਬਾਤ ਕਰਾਂਗੇ। ਤੁਹਾਡਾ ਧੰਨਵਾਦ ਇਹ ਦੱਸਣ ਲਈ ਕਿ ਕਿਸ ਤਰ੍ਹਾਂ ਸਾਇੰਸ ਦਾ ਅਤੇ ਧਰਮ ਦਾ ਸੰਮੇਲ ਹੈਗਾ ਹੈ, ਕਿਉਂਕਿ ਪ੍ਰੈਕਟੀਕਲ ਵੇ ਆਫ ਲਾਈਫ ਜਦੋਂ ਅਸੀਂ ਅਡੋਪਟ ਕਰਾਂਗੇ ਜੋ ਗੁਰੂ ਕਹਿੰਦਾ ਹੈ, ਤਦ ਹੀ ਅਸੀਂ ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲ ਕੇ ਨਾ ਸਿਰਫ ਆਪਣੇ ਜੀਵਨ ਬਲਕਿ ਆਪਣੇ ਸਮਾਜ ਵਿੱਚ ਵੀ ਕੁਛ ਬਿਹਤਰ ਕਰ ਸਕਦੇ। ਤੁਹਾਡਾ ਧੰਨਵਾਦ। ਥੈਂਕ ਯੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਦੇ ਨਾਲ ਹੀ ਕਰਦੇ ਜੀ ਅੱਜ ਦੇ ਇਸ ਪ੍ਰੋਗਰਾਮ ਦੀ ਇੱਥੇ ਹੀ ਸਮਾਪਤੀ। ਫੀਡਬੈਕ ਜ਼ਰੂਰ ਦੇਣਾ 604-603-7755 ਜਾਂ ਫਿਰ ਈਮੇਲ ਜ਼ਰੀਏ ਸੰਪਰਕ ਕਰ ਸਕਦੇ ਹੋ harpreetsingshow@gmail.com। ਧੰਨਵਾਦ ਜੀ ਅਸੀਂ ਆਪਣੇ ਸਪੋਂਸਰ ਦੇ ਐਡਵਰਟਾਈਜ਼ਰਸ ਦੇ, ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮਸ ਤੁਹਾਡੇ ਤੱਕ ਪਹੁੰਚਦੇ ਨੇ। ਉਸ ਦੇ ਨਾਲ ਹੀ ਤੁਹਾਡੇ ਕੋਲ ਵੀ ਕੋਈ ਜੇਕਰ ਸਵਾਲ ਹੋਏ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਨਾ, ਤਾਂ ਕਿ ਜਦੋਂ ਕੋਈ ਸਾਡੇ ਕੋਲ ਐਸੀ ਸ਼ਖਸੀਅਤ ਆਏ ਤਾਂ ਉਹਨਾਂ ਤੋਂ ਅਸੀਂ ਉਸਦਾ ਜਵਾਬ ਲੈ ਕੇ ਵਾਪਸ ਆ ਸਕੀਏ। ਨਾਲ ਹੀ ਜੇਕਰ ਤੁਸੀਂ ਕਿਸੇ ਨੂੰ ਜਾਣਦੇ ਹੋ ਜਿਹੜਾ ਕਿ ਗੁਰਬਾਣੀ ਦੇ ਉੱਤੇ ਆ ਕੇ ਸਾਡੇ ਨਾਲ ਗੱਲਬਾਤ ਕਰਨਾ ਚਾਹੇ, ਤਦ ਵੀ ਸੰਪਰਕ ਕਰ ਸਕਦੇ ਹੋ। ਲੈਣਾ ਆ ਗਿਆ, ਫਿਰ ਮੁਲਾਕਾਤ ਕਰਾਂਗੇ। ਤਦ ਤੱਕ ਗੁਰਬਾਣੀ।